ਵੈਲਕਮ ਆ ਜੀ ਤੁਹਾਡਾ ਸਾਡੇ ਦੇਸੀ ਕਿਚਨ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਦੱਸਾਂਗੇ ਤੁਹਾਨੂੰ ਚਨੇ ਦੀ ਦਾਲ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅਸੀਂ ਬਹੁਤ ਜ਼ਿਆਦਾ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਹੈ ਤੇ ਜਿਹੜੀ ਅੱਜ ਤੁਹਾਨੂੰ ਅਸੀਂ ਬਣਾ ਕੇ ਦੱਸਾਂਗੇ, ਜਿਹਨੂੰ ਛੋਲਿਆਂ ਦੀ ਦਾਲ ਵੀ ਕਹਿੰਦੇ ਆ। ਉਹਦੇ ਵਾਸਤੇ ਆਪਾਂ ਇੱਕ ਕੋਲੀ ਦਾਲ ਦੀ ਲਈ ਆ ਤੇ ਆਪਾਂ ਜਿਹੜੇ ਲਈ ਮਸਾਲੇ ਲਏ ਆ ਫਿਰ ਤੜਕੇ ਵਾਸਤੇ। ਇੱਕ ਪਿਆਜ਼ ਕੱਟ ਲਿਆ, ਇੱਕ ਟਮਾਟਰ ਆ, ਹਰੀ ਮਿਰਚ ਵਾ, ਹਿੰਗ, ਮਿੱਠੀ ਸੌਂਫ, ਜੀਰਾ ਪਾਵਾਂਗੇ ਤੇ ਮਸਾਲੇ ਜਿਹੜੇ ਅਸੀਂ ਨਾਲ ਦੇ ਨਾਲ ਆਪਾਂ ਵਿੱਚ ਐਡ ਕਰ ਲਵਾਂਗੇ। ਪਹਿਲਾਂ ਆਪਾਂ ਇਹਨੂੰ ਬੋਇਲ ਕਰਾਂਗੇ। ਕੁੱਕਰ ਰੱਖਤਾ ਹੈ ਆਪਾਂ, ਇਹਦੇ ਵਿੱਚ ਆਪਾਂ ਇੱਕ ਘੱਟੋ ਘੱਟ 4 ਗਲਾਸ ਪਾਣੀ ਦੇ ਪਾ ਲਏ ਆ। ਹੁਣ ਆਪਾਂ ਇਹਨੂੰ ਵਿੱਚ ਪਾ ਦੇਵਾਂਗੇ ਕੁੱਕਰ ਦੇ ਵਿੱਚ। ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕਿ ਜਲਦੀ ਇਹ ਗਲ ਜਵੇ। ਉਹਦੇ ਲਈ ਆਪਾਂ ਪਾਵਾਂਗੇ 2 ਚਮਚ ਆਪਾਂ ਨਮਕ ਦੇ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਆ। ਥੋੜੀ ਜਿਹੀ ਹਲਦੀ ਪਾ ਦੇਵਾਂਗੇ। ਆਪਾਂ ਇਹਨੂੰ ਘੱਟੋ ਘੱਟ 10-12 ਸੀਟੀਆਂ ਵਿਸਲ ਆ ਲੈਣ ਦਿਆਂਗੇ। ਹਲੋ ਜੀ, ਦਾਲ ਸਾਡੀ ਐਨ ਦੇਖੋ ਘੁਲ ਗਈ ਹੈ, ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਆਪਾਂ ਸਰੋਂ ਦਾ ਤੇਲ ਪਾ ਲਿਆ, ਤੁਸੀਂ ਘੀ ਵੀ ਪਾ ਸਕਦੇ, ਦੇਸੀ ਘੀ ਦੇ ਵਿੱਚ ਵੀ ਤੜਕਾ ਲਾ ਸਕਦੇ ਆ। ਤੇਲ ਸਾਡਾ ਗਰਮ ਹੋ ਗਿਆ, ਆਪਾਂ ਉਹਦੇ ਵਿੱਚ ਹਿੰਗ ਪਾ ਦੇਵਾਂਗੇ। ਇੱਕ ਆਪਾਂ ਮਿਰਚ ਪਾਤੀ, ਸਾਬਤ ਮਿਰਚ ਪਾਤੀ ਵਿੱਚ ਇਹਦੇ, ਥੋੜਾ ਜਿਹਾ ਜੀਰਾ ਪਾਤਾ, ਨਾਲ ਹੀ ਆਪਾਂ ਇਹਦੇ ਮਿੱਠੀ ਸੌਂਫ ਪਾਤੀ ਹੈ। ਇਹਨੂੰ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਦੇ ਹਾਂ। ਜੀਰਾ ਸਾਡਾ ਸੌਂਫ ਮਸਾਲਾ ਭੁੱਜ ਗਿਆ ਹੈ, ਆਪਾਂ ਹੁਣ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਦੇਗੀ ਮਿਰਚ ਕਲਰ ਵਾਸਤੇ ਵਿੱਚ ਪਾ ਦੇਵਾਂਗੇ। ਪਿਆਜ਼ ਨੂੰ ਆਪਾਂ ਭੁੰਨ ਲਵਾਂਗੇ, ਇਹਨੂੰ ਹਲਕਾ ਬਰਾਊਨ ਹੋਣ ਤੱਕ ਆਪਾਂ ਭੁੰਨਣਾ ਹੈ। ਪਿਆਜ਼ ਸਾਡਾ ਭੁੱਜ ਗਿਆ, ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ, ਹਰੀ ਮਿਰਚ ਜਿਹੜੀ ਕੱਟ ਕੇ ਰੱਖੀ ਸੀ, ਗੈਸ ਆਪਾਂ ਮੀਡੀਅਮ ਲੋ ਰੱਖਾਂਗੇ। ਟਮਾਟਰ ਨੂੰ ਆਪਾਂ ਨਰਮ ਹੋਣ ਤੱਕ ਭੁੰਨਾਂਗੇ, ਚੰਗੀ ਤਰ੍ਹਾਂ ਮੈਸ਼ ਹੋ ਜੂਗੇ। ਫਿਰ ਉਹਨੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਮਸਾਲੇ ਐਡ ਕਰ ਦੇਵਾਂਗੇ। ਆ ਧਨੀਆ ਪਾਊਡਰ ਆ, ਗਰਮ ਮਸਾਲਾ, ਲਾਲ ਮਿਰਚ, ਹਲਦੀ ਆਪਾਂ ਦਾਲ ਦੇ ਜਦੋਂ ਆਪਾਂ ਉਬਾਲਣ ਲੱਗੇ ਸੀ ਨਾਲ ਹੀ ਪਾਤੀ ਸੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਨਰਮ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲਵਾਂਗੇ ਆਪਾਂ। ਆ ਟਮਾਟਰ ਨਰਮ ਹੋ ਗਿਆ ਸਾਡਾ, ਹੁਣ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਆਪਾਂ। ਮਸਾਲਾ ਸਾਡਾ ਭੁੱਜ ਕੇ ਰੈਡੀ ਹੋ ਗਿਆ ਹੈ, ਮਸਾਲੇ ਨਾਲ ਤੇਲ ਆਪਣਾ ਛੱਡ ਦਿੱਤਾ ਹੈ। ਦੇਖੋ ਹੁਣ ਆਪਾਂ ਇਹਦੇ ਵਿੱਚ ਦਾਲ ਐਡ ਕਰ ਦਿਆਂਗੇ। ਤੁਸੀਂ ਵੀ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਦਾਲ ਦੀ ਆਹ ਰੈਸਪੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਆਹ ਦੇਖੋ ਜੀ, ਸਾਡੀ ਚਨੇ ਦੀ ਦਾਲ ਬਣ ਕੇ ਰੈਡੀ ਹੋ ਗਈ ਹੈ। ਦੇਖਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਖਾਣ ਨੂੰ ਵੀ ਸਭ ਤੋਂ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਵੀ ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਟਰਾਈ ਕਰਿਓ। ਤੇ ਜੇ ਤੁਹਾਨੂੰ ਸਾਡੀ ਰੈਸਪੀ ਦੀ ਵੀਡੀਓ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।